ਜਿਵੇਂ ਆਪਾਂ ਪੰਜਾਬ ਪਾਥੀਆਂ ਤੇ ਸਾਗ ਬਣਾਇਆ ਸੀ, ਉਵੇਂ ਆਪਾਂ ਇੰਗਲੈਂਡ ਲੱਕੜਾਂ ਤੇ ਕੁਕਿੰਗ ਕਰਾਂਗੇ। ਪਿੰਡਾਂ 'ਚ ਪੁਰਾਣੇ ਜ਼ਮਾਨੇ 'ਚ ਕੁਕਿੰਗ ਕਿਵੇਂ ਹੁੰਦੀ ਸੀਗੀ, ਚੁੱਲ੍ਹਾ ਪਾਥੀਆਂ ਕਿਵੇਂ ਵਰਤੀਆਂ ਜਾਂਦੀਆਂ ਸੀ ਜਦੋਂ ਕੋਈ ਟੈਕਨੋਲੋਜੀ ਨਹੀਂ ਸੀ, ਜਦੋਂ ਗੈਸ ਨਹੀਂ ਸੀ, ਜਦੋਂ ਆਪਣੇ ਕੋਲ ਮਾਡਰਨ ਇਕਵਿਪਮੈਂਟ ਨਹੀਂ ਸੀਗਾ। ਉਵੇਂ ਅੱਜ ਆਪਾਂ ਜਿਵੇਂ ਇੰਗਲੈਂਡ 'ਚ ਸਾਲੋ ਸਾਲ ਪਹਿਲਾਂ ਰੋਮਨ ਟਾਈਮ, ਉਦੋਂ ਵੀ ਪਹਿਲਾਂ ਟਾਈਮ ਕਿਵੇਂ ਕੁਕਿੰਗ ਹੁੰਦੀ ਸੀਗੀ, ਉਵੇਂ ਅੱਜ ਆਪਾਂ ਕਰਾਂਗੇ। ਪਹਿਲਾਂ ਵਰਤੀਆਂ ਜਾਂਦੀਆਂ ਸੀ ਉਰੇ ਲੱਕੜਾਂ 'ਤੇ ਸਾਰੀ ਕੁਕਿੰਗ ਅਤੇ ਹੀਟਿੰਗ ਲੱਕੜਾਂ 'ਤੇ ਚੱਲਦੀ ਸੀਗੀ। ਲੋਕ ਦਰਖਤ ਕੱਟ ਲੈਂਦੇ, ਦਰਖਤ ਨੂੰ 1-2 ਸਾਲ ਪਿਆ ਰਹਿਣ ਦਿੰਦੇ, ਸੁੱਕ ਜਾਂਦਾ। ਜਿਵੇਂ ਆਹ ਲੱਕੜਾਂ ਪਈਆਂ ਨੇਗੀਆਂ, ਇਹ 2-3 ਸਾਲ ਹੋ ਗਏ ਉਰੇ ਪਈਆਂ ਨੂੰ। ਇਹ ਲੱਕੜਾਂ ਸਾਰੀਆਂ ਸੁੱਕ ਗਈਆਂ। ਇਹ ਜਦੋਂ ਸੁੱਕ ਗਈਆਂ ਉਦੋਂ ਆਪਾਂ ਇਹਨਾਂ ਨੂੰ ਮਚਾ ਸਕਦੇ ਆਂਗੇ। ਅਤੇ ਪਹਿਲਾਂ ਲੋਕ ਆਰੀਆਂ ਨਾਲ ਦਰਖਤ ਵੱਢਦੇ ਸੀਗੇ। ਜੇ ਹੁਣ ਆਪਾਂ ਆਰੀ ਨਾਲ ਦਰਖਤ ਵੱਢਣ ਲੱਗ ਜਾਈਏ ਫਿਰ ਤਾਂ ਨਾ ਹੀ ਤਾਂ ਬਾਹਾਂ ਨੇਗੀਆਂ ਆਰੀ ਨਾਲ ਵੱਢਣ ਜੋਗੀਆਂ, ਅਤੇ ਉਹ ਵੀ ਜੇ ਵੱਢੀਏ ਵੀ ਤਾਂ ਸਾਰਾ ਦਿਨ ਲੱਗ ਜੂਗਾ ਆਪਾਂ ਨੂੰ। ਪਰ ਆਪਣੇ ਕੋਲੇ ਸੰਦ ਹੈਗਾ ਗਾ। ਆ ਹੋ ਗਈਆਂ ਆਪਣੇ ਕੋਲੇ ਲੱਕੜਾਂ ਤਿਆਰ। ਹੁਣ ਆਪਾਂ ਪਾੜਦੇ ਹਾਂ ਇਹਨਾਂ ਨੂੰ। ਲੱਕੜਾਂ ਨੇ ਤਿਆਰ ਸੁੱਕੀਆਂ। ਬਿਲਕੁਲ ਆਪਾਂ ਨੂੰ ਚੀਜ਼ਾਂ ਚਾਹੀਦੀਆਂ ਜਿਹੜੀਆਂ ਕੁਕਿੰਗ 'ਚ ਪੈਣਗੀਆਂ। ਆਪਾਂ ਕੋਸ਼ਿਸ਼ ਕਰਾਂਗੇ ਉਹੀ ਚੀਜ਼ਾਂ ਵਰਤੀਏ ਜਿਹੜੀਆਂ ਪਹਿਲਾਂ ਵਰਤੀਆਂ ਜਾਂਦੀਆਂ ਸੀ। ਲੋਕਲ ਚੀਜ਼ਾਂ ਸੀਗੀਆਂ ਜਿਹੜੀਆਂ ਇਸ ਮੌਸਮ 'ਚ ਹੁੰਦੀਆਂ ਸੀਗੀਆਂ। ਕੁਛ ਇਨਗਰੀਡੀਅੰਟ ਤਾਂ ਆਪਣੇ ਕੋਲ ਹੈਗੇ ਨੇ, ਆਪਾਂ ਆਪਣੇ ਗਾਰਡਨ ਤੋਂ ਲਵਾਂਗੇ। ਆਹ ਹੋ ਗਈ ਕੇਲ, ਆਹ ਹੋ ਗਈ ਸਪਿਨਚ, ਪਾਲਕ। ਅਗਲਾ ਇਨਗਰੀਡੀਅੰਟ ਹੈਗਾ ਆਪਣਾ ਸੇਜ, ਰੋਜ਼ਮੇਰੀ। ਇੱਕ ਜਿਹੜਾ ਮੈਜਿਕ ਇਨਗਰੀਡੀਅੰਟ ਆ ਮੇਰਾ ਫੇਵਰੇਟ, ਅੱਜ ਆਪਾਂ ਆਪ ਲੱਭਣ ਜਾਵਾਂਗੇ ਫੋਰੈਸਟ 'ਚੋਂ। ਇਹ ਆ ਵਾਈਲਡ ਗਾਰਲਿਕ, ਜੰਗਲੀ ਲਸਣ। ਇਹਦੇ ਪੱਤਿਆਂ 'ਚੋਂ ਲਸਣ ਵਰਗੀ ਖੁਸ਼ਬੂ ਆਉਂਦੀ ਆ। ਇਹਦੀਆਂ ਜੜ੍ਹਾਂ 'ਚ ਲਸਣ ਨਹੀਂ ਲੱਗਦੀ, ਇਹਦੇ ਪੱਤੇ ਵਰਤੇ ਜਾਂਦੇ ਆ। ਇਹ ਹੁਣ ਫਰਵਰੀ ਹੈਗੀ, ਹਜੇ ਸਿਰਫ ਪੁੰਗਰੀ ਹੈ ਇਹ। ਮਾਰਚ 'ਚ ਜਾ ਕੇ ਤੇ ਫੁੱਲ ਲੱਗਣਗੇ ਚਿੱਟੇ, ਉਹ ਚਿੱਟੇ ਫੁੱਲ ਵੀ ਵਰਤੇ ਜਾਂਦੇ ਨੇਗੇ। ਇਹ ਹਜ਼ਾਰਾਂ ਸਾਲਾਂ ਤੋਂ, ਜਦੋਂ ਦੇ ਲੋਕ ਉਰੇ ਪੁਰਾਣੇ ਸੀਗੇ ਰੋਮਨ ਟਾਈਮ, ਉਦੋਂ ਵੀ ਪਹਿਲਾਂ ਇਹੀ ਵਰਤਦੇ ਸੀਗੇ ਲਸਣ ਆਪਦੀਆਂ ਰੈਸਪੀਆਂ 'ਚ। ਕਿਉਂਕਿ ਇਸ ਟਾਈਮ ਉਰੇ ਜ਼ਿਆਦਾ ਚੀਜ਼ਾਂ ਨਹੀਂ ਹੁੰਦੀਆਂ। ਫਰਵਰੀ 'ਚ ਬਹੁਤ ਠੰਡ ਹੁੰਦੀ ਹੈ। ਇਹ ਜਿਹੜੀ ਆ ਬਹੁਤ ਅਰਲੀ ਫਸਲ ਆ ਗਈ, ਕਰੋਪ ਆ ਗਈ, ਅਤੇ ਕਿਸੇ ਵੀ ਚੀਜ਼ 'ਚ ਪੈ ਜਾਂਦੀ ਹੈ ਇਹ। ਇਹਦਾ ਟੇਸਟ ਲਸਣ ਵਰਗਾ ਹੁੰਦਾ, ਥੋੜ੍ਹਾ ਮਾਈਲਡ। ਆਏ ਆਪਾਂ ਵਾਈਲਡ ਗਾਰਲਿਕ ਲੈਂਡ ਸੀ ਉਰੇ, ਪਰ ਆਪਾਂ ਨੂੰ ਇੱਕ ਚੀਜ਼ ਹੋਰ ਮਿਲ ਗਈ ਜਿਹੜੀ ਆਪਣੀ ਰੈਸਪੀ 'ਚ ਪਊਗੀ। ਉਹ ਹੈਗੀ ਆ ਸਟਿੰਗਿੰਗ ਨੈਟਲ। ਆਹਾ, ਇਹਨੂੰ ਕਹਿੰਦੇ ਆ ਸਟਿੰਗਿੰਗ ਨੈਟਲ। ਇਹ ਵੀ ਬੜੀ ਪੁਰਾਣੀ ਜੜੀ ਬੂਟੀ ਹੈ, ਜਾਂ ਇਨਗਰੀਡੀਅੰਟ ਕਹਿ ਲਓ ਤੁਸੀਂ, ਜਿਹੜਾ ਲੋਕ ਵਰਤਦੇ ਸੀ ਪੁਰਾਣੇ ਜ਼ਮਾਨੇ 'ਚ। ਵਾਈਲਡ ਗਾਰਲਿਕ ਹੋ ਗਈ, ਸਟਿੰਗਿੰਗ ਨੈਟਲ ਹੋ ਗਈ, ਚਾਈਵਸ ਹੋ ਗਏ, ਜਾਂ ਫਿਰ ਰੋਜ਼ਮੇਰੀ ਹੋ ਗਈ, ਥਾਈਮ ਹੋ ਗਿਆ। ਇਹ ਸਾਰੇ ਮਸਾਲੇ ਸਪਾਈਸ ਅਪ ਕਰਨ। ਵੈਸੇ ਕੋਈ ਖਾਸ ਫਲੇਵਰ ਤਾਂ ਹੁੰਦਾ ਨਹੀਂ ਅੰਗਰੇਜ਼ੀ ਫੂਡ 'ਚ ਇੰਨਾ, ਹੈ ਨਾ। ਆਪਣੇ ਇੰਡੀਆ ਨਾਲ ਮਿਲਾਈਏ ਤਾਂ ਅੰਗਰੇਜ਼ੀ ਫੂਡ ਬੜਾ ਬਲੈਂਡ ਹੁੰਦਾ, ਕੋਈ ਮਤਲਬ ਕੋਈ ਖਾਸ ਗੱਲਬਾਤ ਨਹੀਂ ਹੁੰਦੀ, ਪਰ ਸਿੰਪਲ ਅਤੇ ਹਾਰਟੀ ਫੂਡ। ਵਾਈਲਡ ਗਾਰਲਿਕ ਤਾਂ ਮੇਰੀ ਫੇਵਰੇਟ ਆ, ਮੈਨੂੰ ਬਹੁਤ ਲਾਈਕ ਆ ਇਹ। ਆਪਾਂ ਅੱਜ ਆਪਣੀ ਰੈਸਪੀ 'ਚ ਪਾਵਾਂਗੇ ਵਾਈਲਡ ਗਾਰਲਿਕ। ਵਾਈਲਡ ਗਾਰਲਿਕ ਨੀਵੇਂ ਥਾਵਾਂ 'ਚ ਹੁੰਦੀ ਹੈ ਜਿੱਥੇ ਪਾਣੀ ਖੜਦਾ। ਜਾਣਾ ਤਾਂ ਸੌਖਾ, ਆਉਣ ਵੇਲੇ ਪਤਾ ਲੱਗਦਾ। ਇੱਕ ਆਪਾਂ ਵਰਤਾਂਗੇ ਬੇ ਲੀਵ, ਮੈਨੂੰ ਲੱਗਦਾ ਤੇਜ ਪੱਤਾ ਕਹਿੰਦੇ ਉਹਨੂੰ ਪੰਜਾਬੀ 'ਚ।
ਇਹ ਐਵਰਗ੍ਰੀਨ ਦਰਖਤ ਹੁੰਦੇ ਆ। ਬਾਕੀ ਸਾਰੇ ਦਰਖਤਾਂ ਦੇ ਪੱਤੇ ਝੜ ਗਏ, ਪਰ ਜਿਹੜਾ ਬੇ ਲੀਵ ਆ ਇਹਦੇ ਪੱਤੇ ਨਹੀਂ ਝੜਦੇ, ਸਿਆਲ 'ਚ ਨਹੀਂ ਝੜਦੇ। ਬਹੁਤ ਸੋਹਣੀ ਖੁਸ਼ਬੂ ਆ ਫਰੈਸ਼ ਬੇ ਲੀਵ ਦੀ। ਤੇ ਥੋੜ੍ਹੇ ਬਹੁਤ ਇਨਗਰੀਡੀਐਂਟ ਆਪਾਂ ਨੂੰ ਸ਼ਾਪ ਤੋਂ ਵੀ ਲੈ ਕੇ ਆਉਣੇ ਪੈਣਗੇ। ਪੂਰੀ ਸ਼ਾਪਿੰਗ ਕਰਦੇ ਹਾਂ ਆਪਾਂ ਅੱਜ ਦੀ ਰੈਸਪੀ ਸ਼ੁਰੂ। ਇੱਕ ਆਪਾਂ ਨੂੰ ਵੱਡਾ ਸਾਰਾ ਪੈਨ ਚਾਹੀਦਾ ਗਾ। ਇਹ ਜਿਹੜੀ ਰੈਸਪੀ ਆ ਇਹ ਐਗਜ਼ੈਕਟ ਆਪਾਂ ਨੂੰ ਕੋਈ ਬਣਾਉਣ ਦੀ ਲੋੜ ਨਹੀਂ ਸੀ। ਅਸਲ 'ਚ ਪਹਿਲਾਂ ਕੀ ਹੁੰਦਾ ਸੀ, ਜਿਹੜਾ ਕੁਝ ਮਿਲ ਜਾਂਦਾ ਉਹੀ ਪਾ ਦਿੰਦੇ, ਪਰ ਜ਼ਿਆਦਾ ਤੋਂ ਜ਼ਿਆਦਾ ਆਪਾਂ ਕੋਸ਼ਿਸ਼ ਕੀਤੀ ਕਿ ਚੀਜ਼ਾਂ ਮਿਲ ਜਾਣ ਜਿਹੜੀਆਂ ਪਾਉਂਦੇ ਸੀਗੇ। ਤੁਹਾਨੂੰ ਕੁਆਂਟੀਟੀ ਜਿੰਨੀ ਤੁਹਾਨੂੰ ਚਾਹੀਦੀ ਹੈ ਤੁਸੀਂ ਉਨੀ ਪਾ ਸਕਦੇ ਹੋ, ਵੱਧ ਘੱਟ ਕਰ ਸਕਦੇ ਹੋ। ਕੋਈ ਇਹ ਇੰਨੀ ਪ੍ਰਸਾਈਜ਼ ਕਰਨ ਵਾਲੀ ਲੋੜ ਨਹੀਂ, ਜਿਵੇਂ ਤੁਹਾਨੂੰ ਲੋੜ ਲੱਗਦਾ ਉਵੇਂ ਹੀ ਕਰ ਸਕਦੇ ਹੋ ਤੁਸੀਂ। 2 ਲਵਾਂਗੇ ਆਪਾਂ ਪਿਆਜ਼, ਜ਼ਿਆਦਾ ਬਰੀਕ ਕਰਨ ਦੀ ਲੋੜ ਨਹੀਂ। 3-4 ਲਵਾਂਗੇ ਗਾਜਰਾਂ, ਇਸ ਤਰ੍ਹਾਂ ਦੇ ਕੱਟਾਂਗੇ। ਤੇ ਹੁਣ ਲਵਾਂਗੇ ਆਪਾਂ ਕੇਲ ਤੇ ਸਪਿਨਚ, ਤੇ ਇਹ ਹੈਗੀ ਨੈਟਲ ਜਿਹੜੀ ਪਹਿਲਾਂ ਜਾ ਕੇ ਲੈ ਕੇ ਆਏ ਸੀ ਅੱਜ ਆਪਾਂ ਫੋਰੈਸਟ ਤੋਂ। ਇਹ ਤੇ ਹੱਥ ਨਹੀਂ ਲਾਉਣਾ ਹੁੰਦਾ ਨੈਟਲ ਤੇ ਜਿਹਦੇ ਹੱਥ ਲਾ ਲਓ ਤਾਂ ਇਹ ਕੰਡੇ ਹੁੰਦੇ ਆ ਤੇ ਕਈਆਂ ਨੂੰ ਖਾਸੀ ਅਲਰਜੀ ਹੋ ਜਾਂਦੀ ਹੈ। ਕਈ ਤਾਂ 1-2 ਘੰਟੇ 'ਚ ਸੈੱਟ ਹੋ ਜਾਂਦੇ ਆ, ਕਈਆਂ ਨੂੰ ਤਾਂ 2-2 ਦਿਨਾਂ ਤੱਕ ਅਲਰਜੀ ਹੋ ਜਾਂਦੀ ਹੈ। ਤਾਂ ਥੋੜ੍ਹਾ ਧਿਆਨ ਰੱਖੋ, ਜੇ ਤੁਸੀਂ ਅਲਰਜੀਕ ਹੋ ਨੈਟਲ ਤੋਂ ਤਾਂ ਗਲਵਜ਼ ਪਾ ਕੇ ਇਹਨੂੰ ਹੈਂਡਲ ਕਰਨਾ ਚਾਹੀਦਾ ਗਾ। ਨੈਟਲ ਪਾ ਦਾਂਗੇ ਹੁਣ ਆਪਾਂ ਆਪਣੇ ਪੋਟ 'ਚ। ਤੇ ਆਹ ਗਈ ਵਾਈਲਡ ਗਾਰਲਿਕ ਜਿਹੜੇ ਲੈ ਕੇ ਆਏ ਸੀਗੇ ਆਪਾਂ, ਇਹ ਪਾਉਣੀ ਹੈਗੀ ਅੱਧਾ ਕੁ ਘੰਟਾ ਪਹਿਲਾਂ ਪਾਉਣੀ ਆ। ਹੁਣ ਇਹ ਜਿਵੇਂ ਆਪਾਂ ਹਾਰੇ 'ਚ ਦੁੱਧ ਰੱਖ ਦਿੰਦੇ ਆ, 5-6 ਘੰਟੇ ਰੱਖ ਸਕਦੇ ਹੋ ਮੱਠੀ ਅੱਗ ਤੇ, ਹੌਲੀ ਹੌਲੀ ਅੱਗ ਤੇ। ਜੇ ਤੁਸੀਂ ਜ਼ਿਆਦਾ ਚਿਰ ਅੱਗ 'ਚ ਰੱਖਣਾ ਤਾਂ ਜ਼ਿਆਦਾ ਪਾਣੀ ਪਾਓ, ਜੇ ਤੁਸੀਂ ਥੋੜ੍ਹੀ ਦੇਰ ਅੱਗ ਤੇ ਰੱਖਣਾਗਾ ਤਾਂ ਫਿਰ ਘੱਟ ਪਾਣੀ ਪਾਓ। ਤੇ ਇਹ ਹੈਗਾ ਬੇ ਲੀਵਸ, ਇਹ ਆਪਾਂ ਪਾ ਦਾਂਗੇ ਹੁਣ। ਸੇਜ ਇਹ ਐਵੇਂ ਹੀ ਪਾ ਦਾਂਗੇ, ਫਿਰ ਇਹ ਬਾਅਦ 'ਚ ਐਵੇਂ ਹੀ ਕੱਢ ਦਾਂਗੇ। ਰੋਜ਼ਮੈਰੀ ਤੇ ਆਗਾ ਸਵੀਟ ਇੱਕ ਪਾਵਾਂਗੇ ਆਪਾਂ, ਇਹ 1.5 ਪੀਸ ਕਰਕੇ ਪਾ ਦਾਂਗੇ। ਤੇ ਆਪਾਂ ਇਹਨੂੰ ਅੱਗ ਤੇ ਰੱਖਾਂਗੇ ਕਾਫੀ ਦੇਰ ਲਈ, ਤੇ ਫਿਰ ਜ਼ਿਆਦਾ ਛੋਟੇ ਪੀਸਾਂ ਦਾ ਫਾਇਦਾ ਨਹੀਂਗਾ, ਫਿਰ ਉਹ ਬਿਲਕੁਲ ਵਿੱਚ ਹੀ ਘੁਲ ਜਾਣਗੇ। ਇਸ ਰੈਸਪੀ ਦਾ ਸਭ ਤੋਂ ਇੰਪੋਰਟੈਂਟ ਪਾਰਟ ਸੀਗਾ ਬਾਰਲੇ, ਪਰ ਆਪਾਂ ਨੂੰ ਬਾਰਲੇ ਹੁਣ ਆਪਾਂ ਨੂੰ ਥੋੜਾ ਇੰਪਰੋਵਾਈਜ਼ ਕਰਨਾ ਪਊ। ਬਾਰਲੇ ਮਿਲਿਆ ਨਹੀਂ, ਪਰ ਮੈਂ ਬਾਰਲੇ ਦੀ ਜਗ੍ਹਾ ਪਾ ਰਿਹਾ ਹਾਂ ਹਾਈ ਪ੍ਰੋਟੀਨ ਬੀਨ ਨੇ, ਮਿਕਸ ਬੀਨ ਨੇ। ਆਪਾਂ ਇਹ ਪਾ ਦਾਂਗੇ ਇਹ 'ਚ। ਕੁਛ ਆਪਾਂ ਆਪਣੇ ਬੀਨ ਪਾਵਾਂਗੇ। ਆਹ ਬੀਨ ਸੀਗੇ ਰਨਰ ਬੀਨ ਸੀਗੇ ਪਿਛਲੇ ਸਾਲ, ਤੇ ਕੁਛ ਆਪਾਂ ਇਹ ਪਾ ਦਾਂਗੇ। ਇਹ ਰਾਜਮੇ ਦੀ ਤਰ੍ਹਾਂ ਹੁੰਦੇ ਹੈਗੇ। ਜੇ ਤੁਸੀਂ ਛੇਤੀ ਕੁੱਕ ਕਰਨੇ ਤਾਂ ਕੁੱਕਰ 'ਚ ਵੀ ਕਰ ਸਕਦੇ ਹੋ, ਜਾਂ ਫਿਰ ਤੁਸੀਂ ਰਾਤ ਨੂੰ ਭਿਉਂ ਕੇ ਰੱਖ ਲਓ। ਰਨਰ ਬੀਨ ਵੀ ਪਾ ਸਕਦੇ ਆ। ਤੇ ਇੱਕ ਮੈਨੂੰ ਚੀਜ਼ ਹੋਰ ਨਹੀਂ ਮਿਲੀ, ਲੀਕਸ ਪੈਂਦੀਆਂ ਇਹ 'ਚ, ਪਰ ਮੈਨੂੰ ਲੀਕਸ ਮਿਲੀਆਂ ਨਹੀਂ। ਪਰ ਮੈਂ ਸੈਲਰੀ ਲੈ ਕੇ ਆਇਆਗਾ। ਆਹ ਸੈਲਰੀ ਹੈ ਜਿਹੜੀ, ਇਹ ਪਾਵਾਂਗੇ, ਪਰ ਇਹ ਹਜੇ ਨਹੀਂ ਪਾਉਂਦੇ, ਅੱਧਾ ਕੁ ਘੰਟਾ ਪਹਿਲਾਂ ਪਾਵਾਂਗੇ। ਵਾਈਲਡ ਗਾਰਲਿਕ, ਸੈਲਰੀ, ਪੱਤਾ ਗੋਭੀ ਉਹ ਵੀ ਪਊਗੀ, ਪਰ ਉਹ ਹਜੇ ਨਹੀਂ ਪੈਂਦੀ, ਉਹ ਠਹਿਰ ਕੇ ਪਊਗੀ। ਉਹਨਾਂ ਨੂੰ ਇੰਨੀ ਦੇਰ ਕੁੱਕ ਕਰਨ ਦੀ ਲੋੜ ਨਹੀਂਗੀ। ਆਹ ਬੀਨਸ ਨੇ ਇਹ ਵੀ ਕੁੱਕ ਹੋਈਆਂ ਨੇ, ਇਹ ਵੀ ਆਪਾਂ ਨੂੰ ਜ਼ਿਆਦਾ ਕੁੱਕ ਕਰਨ ਦੀ ਲੋੜ ਨਹੀਂਗੀ, ਤੇ ਇਹ ਵੀ ਆਪਾਂ ਅੱਧਾ ਘੰਟਾ ਪਹਿਲਾਂ ਹੀ ਪਾਵਾਂਗੇ। ਆਹ ਪੌਟ ਹੋ ਗਿਆ ਆਪਣਾ ਤਿਆਰ। ਇਹ 'ਚ ਪਾਣੀ ਪਾ ਕੇ ਆਪਾਂ ਅੱਗ ਤੇ ਰੱਖ ਦੇਣਾਗਾ। ਸੀਜ਼ਨਿੰਗ ਲਈ ਆਪਾਂ ਹਰਬਸ ਤਾਂ ਇਹ 'ਚ ਪਾਤੇ, ਪਰ ਪਹਿਲਾਂ ਜਦੋਂ ਦੀ ਆਪਾਂ ਗੱਲ ਕਰ ਰਹੇ ਹਾਂਗੇ ਇਹ ਰੈਸਪੀ ਦੀ, ਉਦੋਂ ਤਾਂ ਜੇ ਨੂਣ ਮਿਲ ਜਾਂਦਾ ਤਾਂ ਪਾ ਦਿੰਦੇ, ਜੇ ਕੁਛ ਮਾੜੀ ਮੋਟੀ ਕੋਈ ਚੀਜ਼ ਮਿਲ ਜਾਂਦੀ। ਮਿਰਚਾਂ ਮੁਰਚਾਂ ਤਾਂ ਹੁੰਦੀ ਹੀ ਨਹੀਂ ਸੀਗੀਆਂ, ਸਪਾਈਸਿਸ ਤਾਂ ਹੁੰਦੇ ਹੀ ਨਹੀਂ ਸੀਗੇ। ਸਪਾਈਸਿਸ ਤਾਂ ਅੱਜ ਵੀ ਉਰੇ ਲੋਕ ਇੰਨੇ ਕੀ ਖਾਂਦੇ ਨੇਗੇ, ਤੇ ਜੇ ਮਿਲ ਜਾਂਦੇ ਚੀਜ਼ ਤਾਂ ਪਾ ਦਿੰਦੇ। ਹੁਣ ਇਹ ਅਗੇਨ ਇਹ ਰੈਸਪੀ ਪ੍ਰਸਾਈਜ਼ ਨਹੀਂ ਹੈਗੀ, ਮਤਲਬ ਆਪਾਂ ਨੂੰ ਜਮਾ ਇੱਕ ਸਟੈਪ ਮੇਰੇ ਵਾਂਗੂ ਕਰਨ ਦੀ ਲੋੜ ਨਹੀਂ। ਇਹ ਆਈਡੀਆ ਇਹ ਆ ਵੀ ਇਹ ਸਾਰੀਆਂ ਚੀਜ਼ਾਂ ਹੈਲਦੀ ਨੇਗੀਆਂ, ਤੇ ਜੇ ਤੁਸੀਂ ਇਹ ਸਰਦੀਆਂ 'ਚ ਖਾਂਦੇ ਰਹੋ ਤਾਂ ਤੁਹਾਡਾ ਸਰੀਰ ਵਧੀਆ ਰਹਿੰਦਾ, ਗਰਮ ਰਹਿੰਦਾ। ਜਿਹੜੇ ਗਰੀਬ ਬੰਦੇ ਸੀਗੇ ਉਹ ਜਿਹੜਾ ਕੁਝ ਮਿਲ ਜਾਂਦਾ ਉਹ ਖਾ ਲੈਂਦੇ। ਜਿਹੜੇ ਅਮੀਰ ਸੀਗੇ, ਪਹਿਲਾਂ ਅਮੀਰ ਤਾਂ ਘੱਟ ਹੀ ਲੋਕ ਸੀ, ਪਰ ਜਿਹੜੇ ਰਾਜੇ ਮਹਾਰਾਜੇ ਕਹਿ ਲਓ, ਉਹ ਵੀ ਇਹੀ ਖਾਂਦੇ ਸੀਗੇ, ਪਰ ਉਹ ਵਿੱਚ ਮੀਟ ਵਗੈਰਾ ਪਾ ਲੈਂਦੇ। ਜੇ ਤੁਸੀਂ ਚਿਕਨ ਵਗੈਰਾ ਖਾਂਦੇ ਹੋ ਜਾਂ ਜੋ ਵੀ ਮੀਟ ਪਾਉਣਾ, ਇਹ 'ਚ ਮੀਟ ਵੀ ਪਾ ਸਕਦੇ ਹੋਗੇ। ਪਰ ਆਪਾਂ ਵੈਜੀਟੇਰੀਅਨ ਬਣਾ ਰਹੇ ਅੱਜ, ਕਿਉਂਕਿ ਆਪਣਾ ਸਟੋਵ ਆ ਜਿਹੜਾ ਵੁੱਡ ਬਰਨਰ ਆ ਉਹ ਵੱਡਾ ਗਾ, ਉਹਦੀ ਕਪੈਸਿਟੀ ਜ਼ਿਆਦਾ ਆ। ਉਹ ਨਾਲ ਆਪਾਂ ਰੋਸਟ ਵੀ ਕਰ ਸਕਦੇ ਹਾਂ ਚੀਜ਼ਾਂ। ਆਹ ਜਿਹੜਾ ਸਕੌਸ਼ ਹੈਗਾ, ਇਹ ਆਪਾਂ ਨਾਲ ਦੀ ਨਾਲ ਰੋਸਟ ਵੀ ਕਰੀ ਚੱਲਾਂਗੇ। ਮੇਰੇ ਦਿਮਾਗ 'ਚ ਆਇਆ ਵੀ ਆਪਾਂ ਆਪਣੀ ਰੈਸਪੀ 'ਚ ਆਲੂ ਪਾਈਏ, ਪਰ ਆਲੂ ਤਾਂ ਉਦੋਂ ਹੁੰਦੇ ਹੀ ਨਹੀਂ ਸੀਗੇ। ਜਿਹੜੇ ਜ਼ਮਾਨੇ ਦੀ ਆਪਾਂ ਗੱਲ ਕਰ ਰਹੇ ਹਾਂ, ਰੋਮਨ ਟਾਈਮਸ ਉਦੋਂ ਸੀਗੇ, ਉਦੋਂ ਆਲੂ ਤਾਂ ਹੁੰਦੇ ਹੀ ਨਹੀਂ ਸੀ, ਉਦੋਂ ਆਲੂ ਤਾਂ ਆਉਂਦੇ ਹੀ ਨਹੀਂ ਸੀਗੇ ਉਰੇ। ਤੇ ਫਿਰ ਆਲੂ ਤਾਂ ਪਾ ਸਕਦੇ ਹੋ ਤੁਸੀਂ, ਪਰ ਜੇ ਆਪਾਂ ਆਥੈਂਟਿਕ ਬਣਾਉਣੀ ਆ ਤਾਂ ਉਹ 'ਚ ਆਲੂ ਨਹੀਂ ਜਾਂਦੇ।
ਸਭ ਕੁਝ ਕੱਟ ਲੈਂਦੇ ਆ, ਸਾਰਾ ਕੁਝ ਤਿਆਰ ਕਰਕੇ ਰੱਖ ਜਾਂਦੇ ਆ। ਫਿਰ ਆਪਾਂ ਉਧਰ ਜਾ ਕੇ ਵੁੱਡ ਬਰਨਰ ਆ, ਸ਼ੈੱਡ 'ਚ ਲੱਗਿਆ ਹੋਇਆ ਵੁੱਡ ਬਰਨਰ ਸਟੋਵ ਆ ਜਿਹੜਾ ਪੁਰਾਣੇ ਟਾਈਪ ਦਾ, ਉੱਥੇ ਆਪਾਂ ਅੱਗ ਤੇ ਸਾਰਾ ਕੁਝ ਪਕਾਵਾਂਗੇ। ਉਹਨੂੰ ਤਿਆਰੀ ਕਰਕੇ ਲੈ ਜਾਂਦੇ ਆਪਾਂ ਉਰੋਂ। ਤੇ ਇਹ ਹੈਗਾ ਆਪਣਾ ਚੁੱਲ੍ਹਾ ਜਿਹ ਤੇ ਆਪਾਂ ਕੁਕਿੰਗ ਕਰਾਂਗੇ ਅੱਜ। ਤੇ ਇਹ ਚੁੱਲ੍ਹੇ ਜਿਹੜੇ ਇਹ ਲੱਕੜ ਤੇ ਚੱਲਦੇ ਨੇਗੇ। ਉਰੇ ਪੈਂਦੀ ਆ ਲੱਕੜ ਤੇ ਥੱਲੇ ਲੱਕੜ ਦੀ ਸਵਾਹ ਥੱਲੇ ਜਾਈ ਜਾਂਦੀ ਆ। ਤੇ ਆਹ ਸਾਈਡ ਤੇ ਉਰੇ ਤੁਸੀਂ ਰੋਸਟ ਕਰ ਸਕਦੇ ਹੋ ਚੀਜ਼ਾਂ। ਇਹਦੇ ਨਾਲ ਟੈਂਪਰੇਚਰ ਪਤਾ ਲੱਗਦਾ ਆਪਾਂ ਨੂੰ। ਅੱਗ ਆਪਾਂ ਕੰਟਰੋਲ ਕਰ ਸਕਦੇ ਹਾਂ। ਜਿੰਨੀ ਆਪਾਂ ਹਵਾ ਵੱਧ ਜਾਣ ਦੇਈਏ ਓਨੀ ਅੱਗ ਤੇਜ਼ ਹੋ ਜੂਗੀ, ਤੇ ਜੇ ਆਪਾਂ ਹਵਾ ਬਿਲਕੁਲ ਬੰਦ ਕਰ ਦਈਏ ਓਨੀ ਅੱਗ ਘਟ ਜੂਗੀ। ਆਹ ਆ ਗਈ ਚਿਮਨੀ, ਧੂੰਆਂ ਸਾਰਾ ਉੱਤੇ ਵਗ ਜਾਂਦਾ ਗਾ। ਇਸ ਸਟੋਵ ਤੇ ਕਰਾਂਗੇ ਕੁਕਿੰਗ। ਯੂਰਪ 'ਚ ਲੋਕ ਇਹੀ ਵਰਤਦੇ ਹੁੰਦੇ ਹੀਟਿੰਗ ਵਾਸਤੇ, ਕੁਕਿੰਗ ਵਾਸਤੇ। ਜਦੋਂ ਗੈਸ ਵਾਲੇ ਚੁੱਲ੍ਹੇ ਨਹੀਂ ਸੀ, ਜਦੋਂ ਸੈਂਟਰਲ ਹੀਟਿੰਗ ਨਹੀਂ ਹੁੰਦੀ ਸੀ, ਉਦੋਂ ਲੋਕ ਇਹਨਾਂ ਚੁੱਲ੍ਹਿਆਂ ਤੇ ਹੀ ਕੰਮ ਕਰਦੇ ਹੁੰਦੇ, ਘਰ ਗਰਮ ਕਰਦੇ ਹੁੰਦੇ, ਕੁਕਿੰਗ ਕਰਦੇ ਹੁੰਦੇ। ਉਦੋਂ ਹੀ ਨਹੀਂ, ਅੱਜ ਵੀ ਲੋਕ ਇਹ ਬਹੁਤ ਵਰਤਦੇ ਨੇਗੇ। ਕਈ ਲੋਕਾਂ ਦੇ ਜਿਹੜੇ ਫਾਰਮ ਹਾਊਸ ਨੇਗੇ ਜਿੱਥੇ ਗੈਸ ਨਹੀਂ ਆਉਂਦੀ ਅੱਜ ਵੀ, ਉੱਥੇ ਵੀ ਲੋਕ ਇਹੀ ਵਰਤਦੇ ਨੇਗੇ। ਉਰੇ ਆਪਾਂ ਉੱਤੇ ਰੱਖ ਕੇ ਕੁਕਿੰਗ ਕਰ ਸਕਦੇ ਹਾਂ। ਜੇ ਆਪਾਂ ਨੂੰ ਜ਼ਿਆਦਾ ਸੇਕ ਚਾਹੀਦਾ ਤਾਂ ਆਪਾਂ ਇਹਨੂੰ ਚੱਕ ਸਕਦੇ ਹਾਂ, ਇਹਨੂੰ ਐਵੇਂ, ਤੇ ਹੁਣ ਸਿੱਧੀ ਅੱਗ ਲੱਗ ਜੂਗੀ। ਜੇ ਘੱਟ ਸੇਕ ਚਾਹੀਦਾ ਤਾਂ ਇਹਦੇ ਉੱਤੇ ਪਿਆ ਰਹੂਗਾ। ਇਹ ਕਾਸਟ ਆਇਰਨ ਦਾ ਬਣਿਆਗਾ, ਕਾਫੀ ਮਜ਼ਬੂਤ ਚੀਜ਼ ਹੈ ਇਹ, ਛੇਤੀ ਛੇਤੀ ਕੁਝ ਨਹੀਂ ਹੁੰਦਾ ਇਹਨੂੰ। ਪਹਿਲਾਂ ਲੋਕ ਨਹਾਉਣ ਵਾਸਤੇ ਵੀ ਪਾਣੀ ਵੀ ਇਹਨਾਂ ਤੇ ਗਰਮ ਕਰਦੇ ਸੀ। ਤੇ ਆਹ ਸਾਰੀਆਂ ਚੀਜ਼ਾਂ, ਆਹ ਪੰਪਕਿਨ ਵਗੈਰਾ, ਤੇ ਇਹ ਆਪਾਂ ਰੋਸਟ ਕਰਾਂਗੇ। ਆਪਾਂ ਸਾਈਡ ਤੇ ਰੱਖਾਂਗੇ ਇੱਧਰ। ਚੀਜ਼ਾਂ ਰੱਖਦੇ ਹਾਂ ਆਪਾਂ ਗੈਸ ਤੇ, ਸਭ ਕੁਝ ਸੈੱਟ ਆ। ਹੁਣ ਆਪਾਂ ਅੱਗ ਲਾਵਾਂਗੇ ਤੇ ਕਰਦੇ ਹਾਂ ਆਪਾਂ ਕੁਕਿੰਗ ਸਟਾਰਟ। ਅੱਗ ਸਟਾਰਟ ਕਰਨ ਵਾਸਤੇ ਆਪਾਂ ਨੂੰ ਚਾਹੀਦੀਆਂ ਛੋਟੀਆਂ-ਛੋਟੀਆਂ ਲੱਕੜਾਂ। ਇਹਨਾਂ ਨੂੰ ਕਹਿੰਦੇ ਆ ਕਿੰਡਲਿੰਗ, ਕਹਿੰਦੇ ਆ ਇਹਨਾਂ ਨੂੰ। ਘੰਟਾ ਹੋ ਗਿਆ ਇਹਨੂੰ ਸਟੋਵ ਤੇ ਪੈ ਨੂੰ ਉੱਬਲਣ ਲੱਗ ਗਿਆ। ਹੁਣ 2-3 ਘੰਟੇ ਹੋਰ ਰਹੂਗਾ। ਜੇ ਪਾਣੀ ਦੀ ਲੋੜ ਪਈ ਤਾਂ ਆਪਾਂ ਥੋੜਾ ਪਾਣੀ ਐਡ ਕਰ ਦਾਂਗੇ। ਲਗਭਗ ਸਾਰਾ ਦਿਨ ਲੱਗ ਗਿਆ ਅੱਜ ਆਪਾਂ ਨੂੰ ਕੁਕਿੰਗ ਕਰਦਿਆਂ ਨੂੰ। ਜਿਹੜੀ ਅੱਜ ਆਪਾਂ ਰੈਸਪੀ ਬਣਾਈ ਹੈ ਇਹਨੂੰ ਕਹਿੰਦੇ ਆ ਸਟਿਊ। ਇਹ ਆਪਣਾ ਤਿਆਰ ਹੋ ਗਿਆ ਸਟਿਊ। ਤੇ ਇਹ 'ਚ ਕੋਈ ਸਪਾਈਸਿਸ ਵਗੈਰਾ ਜ਼ਿਆਦਾ ਹੈ ਨਹੀਂਗੇ। ਸਾਡਾ ਗਵਾਂਢੀ ਹੈਗਾ, ਉਹ ਬਹੁਤ ਸ਼ੌਂਕ ਨਾਲ ਖਾਂਦਾ, ਮੈਂ ਉਹਨੂੰ ਦੇਵਾਂਗਾ ਇਹ। ਤੇ ਬਾਕੀ ਜਿਹੜਾ ਮੈਂ ਖਾਣਾ ਉਹ 'ਚ ਚਿੱਲੀ ਸੌਸ ਵਗੈਰਾ, ਨਮਕ ਵਗੈਰਾ ਪਾ ਕੇ ਆਪਾਂ ਸਪਾਈਸੀ ਬਣਾ ਲਾਂਗੇ। ਤੇ ਨਾਲ ਆ ਜਿਹੜਾ ਰੋਸਟ ਕੀਤਾ ਸੀਗਾ ਪੰਪਕਿਨ ਤੇ ਸਵੀਟ, ਆ ਰੋਸਟ ਹੈਗਾ। ਅੱਜ ਆਪਾਂ ਇੰਜੋਏ ਕਰਾਂਗੇ ਇੰਗਲਿਸ਼ ਸਟਿਊ।